Yo, it's your boy Roach Killa, and I'm in the building. Panjab Radio, 558 AM. Make sure you check it out. Tune in. Peace. So without further ado, ਅਸੀਂ Roach Killa ਜੀ ਦਾ ਧੰਨਵਾਦ ਕਰਦੇ ਹੈਗੇ for coming down into the studios. And ਨਿੱਘਾ ਸਵਾਗਤ ਆਪਾਂ ਕਰਦੇ ਹੈਗੇ ਜੀ ਕਿਉਂਕਿ ਮੌਸਮ ਤਾਂ ਬੜੀ ਠੰਡ ਹੈਗੀ ਇੱਥੇ ਲੰਡਨ 'ਚ. So a very warm welcome to you, Mr. Roach Killa, to Panjab Radio. Thank you very much for having me. And when did you arrive here? Because you're Canadian, right? Yes, I'm Canadian. I'm in and out. This is like my second home, you know. Oh, excellent. Okay. But ਫਿਰ ਘਰ ਜੇ ਤੁਹਾਡਾ ਦੂਜਾ ਘਰ ਹੈਗਾ ਜੀ. ਜੀ. Which one do you love the most? Every territory has its own sentimental memories, you know. So ਦੋਨੋਂ ਇਕੱਠੇ ਪਿਆਰੇ ਨੇ ਮੈਨੂੰ. ਇੱਕ ਤੁਸੀਂ ਕਹਿ ਲਓ UK ਨੇ ਮੈਨੂੰ ਪਿਆਰ ਦਿੱਤਾ ਉਹ ਮੇਰਾ ਦੂਜਾ ਘਰ ਆ. ਕੈਨੇਡਾ ਨੇ ਉੱਥੇ ਮੈਂ ਪਲਿਆ ਤੇ ਉਹ ਮੇਰਾ ਘਰ ਹੈ ਉੱਦਾਂ. But otherwise, everywhere, you know what I mean? It's just the love that people give, and that's why I've come to give back the love, you know? Beautiful political answer, I would say. Because ਤੁਸੀਂ ਇੱਕ ਘਰ ਵੀ ਜਾਣਾ. ਉਹ ਵੀ ਗੱਲ ਸਹੀ ਆ. ਤੇ Roach Killa ਜੀ, I don't know how to address you really. Is it Roach? Is it Killa? Roach, yeah. It's Roach. Roach. ਤੇ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਇਹ ਨਾਮ ਤੁਸੀਂ ਕਿੱਦਾਂ ਚੁਣਿਆ ਹੈਗਾ ਜੀ? ਇਹਦੀ ਵੀ ਇੱਕ ਲੰਬੀ ਸਟੋਰੀ ਆ. ਫਿਰ ਤੁਸੀਂ ਸ਼ੋਰਟਸ ਦੱਸ ਦਿਓ ਨਾ. When I was a kid, ਮੈਂ 12 ਸਾਲ ਦਾ ਸੀ, ਮੈਨੂੰ ਸ਼ੌਂਕ ਸੀ ਕਿ ਮੈਂ ਗਾਣਾ ਕਰਨਾ. ਸੋ ਜਿਹੜਾ ਪ੍ਰੋਡਿਊਸਰ ਸੀ ਉਹਨੂੰ ਮੈਂ ਕਿਹਾ ਕਿ ਭਾਜੀ ਮੈਂ ਗਾਣਾ ਕਰਨਾ ਤੁਹਾਡੇ ਨਾਲ. ਕਹਿੰਦੇ ਆ ਕਿ ਬਾਈ ਨਾਂ ਕੀ ਹੈ ਤੇਰਾ? ਮੈਂ ਕਿਹਾ ਜੂਨੀਅਰ ਇੰਡੀਅਨ, ਜਿੱਦਾਂ ਪਾਚੀ ਇੰਡੀਅਨ ਨਹੀਂ ਹੁੰਦਾ ਸੀਗਾ, ਤੇ ਉਹਦੇ ਕਰਕੇ ਮੈਂ ਕਿਹਾ ਮੈਂ ਜੂਨੀਅਰ ਇੰਡੀਅਨ ਨਾਂ ਰੱਖਣਾ. So he was like, no, this is too close to Apache Indian. ਤੇਰੀ ਆਪਣੀ own identity ਹੋਣੀ ਚਾਹੀਦੀ ਹੈ. ਮੈਂ ਕਿਹਾ ਓਕੇ. ਕਹਿੰਦਾ ਮੈਂ ਤੈਨੂੰ ਰੋਚ ਕਹਿਣਾ. ਤੇ ਉਸ ਵੇਲੇ ਮੈਂ ਛੋਟਾ ਸੀਗਾ, 12 ਸਾਲ ਦਾ ਸੀਗਾ, ਮੈਨੂੰ ਤਾਂ ਕੋਈ ਫਿਕਰ ਨਹੀਂ ਸੀ ਕਿ ਰੋਚ ਕਹਿਣਾ, ਜੋ ਵੀ ਕਹਿਣਾ ਤੁਸੀਂ ਬਸ ਕਹਿ ਲਿਓ, ਪਰ ਮਿਊਜ਼ਿਕ ਤੇ ਕਰ ਦੇਣਾ. ਤੇ ਉਹ ਤੋਂ ਬਾਅਦ ਨਾਂ ਜਿਹੜਾ ਬਹੁਤ ਹਿੱਟ ਹੋ ਗਿਆ ਆਪਣੇ ਟੋਰਾਂਟੋ ਦੇ ਏਰੀਆ 'ਚ, ਕੈਨੇਡਾ 'ਚ ਏਰੀਆ 'ਚ. ਤੇ ਫਿਰ ਉਹ ਤੋਂ ਬਾਅਦ ਜਿਹੜਾ ਕਿਲਾ ਆਇਆ ਆਪਣਾ, ਜਿੱਥੇ ਸਕੂਲ ਪੜ੍ਹਦੇ ਸੀ ਆਪਾਂ, ਟੈਲੈਂਟ ਸ਼ੋਅ ਜਿਹੜੇ ਹੁੰਦੇ ਆ ਉੱਧਰ ਕਰਦੇ ਸੀ. ਆਪਣੇ ਫਰੈਂਡ ਸਾਰੇ ਜਮੇਕਨ ਸੀਗੇ, ਕਹਿੰਦੇ ਯੋ ਮੈਨ ਦੈਟਸ ਕਿਲਾ ਬ੍ਰੋ. ਤੇ ਉੱਦਾਂ ਕਰਕੇ ਮੈਂ ਸੋਚਿਆ ਕਿ ਆਪਣੀ ਆਈਡੈਂਟੀਟੀ ਹੈਗੀ ਰੋਚ ਕਿਲਾ, ਤੇ ਇੱਕ ਵਾਰੀ ਨਾਂ ਬੰਦਾ ਸੁਣ ਲੈਂਦਾ ਭੁੱਲ ਨਹੀਂ ਸਕਦਾ. ਤੇ ਉਹਦੇ ਕਰਕੇ ਇਹ ਚੱਲੀ ਜਾਂਦਾ ਹੁਣ. ਨਹੀਂ ਬਹੁਤ ਹੀ ਵਧੀਆ ਜੀ. ਮੈਂ ਤਾਂ ਸੋਚਿਆ ਸ਼ਾਇਦ ਤੁਹਾਨੂੰ ਕਾਕਰੋਚ ਨਹੀਂ ਪਸੰਦ. ਨਹੀਂ ਉਹ ਵੀ ਨਹੀਂ ਪਸੰਦ, ਤਾਂ ਮੈਂ ਕਿਹਾ ਉਹਨਾਂ ਨੂੰ ਵੀ ਮਾਰੀਏ ਨਾਲ. ਠੀਕ ਹੈ ਜੀ, ਚਲ ਤੁਸੀਂ ਹਿੱਟ ਹੀ ਮਾਰਦੇ ਹੈਗੇ ਜੀ. ਹਾਂਜੀ ਬਸ. ਤੁਸੀਂ ਪਲੀਜ਼ ਸਾਨੂੰ ਪੰਜਾਬੀ ਦੇ ਆਡੀਅנס ਨੂੰ ਦੱਸਿਓ ਕਿ ਤੁਹਾਡੀ ਸ਼ੁਰੂਆਤ ਕਿੱਦਾਂ ਹੋਈ ਤੇ ਕਿਸ ਤਰ੍ਹਾਂ ਹੋਈ? ਆਈ ਮੀਨ ਮਿਊਜ਼ਿਕ ਤਾਂ ਆਪਾਂ ਕਰਦੇ ਆ, ਛੋਟੇ ਹੋਣੀ ਕਰਦੇ ਸੀਗੇ, ਪਰ ਮੈਂ ਜਦੋਂ ਛੋਟਾ ਸੀਗਾ ਆਪਾਂ UK ਦੇ ਮਿਊਜ਼ਿਕ ਬਹੁਤ ਸੁਣਦਾ ਸੀਗਾ. ਲਾ ਲਓ ਤੁਸੀਂ ਬੈਲੀ ਸਗੂ, ਮਲਕੀਤ ਸਿੰਘ, ਉਸ ਐਰਾ 'ਚ ਸੁਣਦੇ ਸੀਗੇ ਜੋ ਹੈ ਨਾ. ਅਤੇ ਆਪਣਾ ਸ਼ੌਕ ਸੀ ਕਿ ਕਿਸੇ ਦਿਨ ਆਪਾਂ ਵੀ ਜਾਵਾਂਗੇ, ਇੰਗਲੈਂਡ ਜਾਵਾਂਗੇ, ਉੱਧਰ ਜਾ ਕੇ ਕੁਛ ਕਰਾਂਗੇ. So then I came UK about 2006-07, started coming and going, ਆਉਂਦੇ ਜਾਂਦੇ ਰਹਿੰਦੇ ਸੀਗੇ. But eventually around 2009, I dropped my first song, which was Yara Dildara, and you know that literally just took me overnight into something special. Inna ko pyar mile us gaane to. And then after that, you know, I got so much more opportunities from that. You know, pagam kita, Gippy Garwal na kita si Hatiyar. Tak ke tera husn goriye, hatton hatiyar gaye. ਉਹ ਕੀਤਾ ਆਪਾਂ ਗਾਣਾ, ਉਹ ਕਾਫੀ ਹਿੱਟ ਗਿਆ. ਫਿਰ ਉਸ ਤੋਂ ਬਾਅਦ ਆਪਾਂ ਕੀਤਾ ਸੀ ਕੇਐਸ ਮੱਕੜ ਭਾਜੀ ਨਾਲ ਗਾਣਾ ਕੀਤਾ ਸੀ, ਗੁੱਡ ਲੱਕ ਚਾਮ ਮਸ਼ੀਮਾ ਗੁੱਡ ਲੱਕ ਚਾਮ, ਉਹ ਕੀਤਾ, ਉਹ ਬਹੁਤ ਹਿੱਟ ਹੋਇਆ. ਫਿਰ ਆਪਣਾ ਕੀਤਾ ਹਾਰਟ ਬੀਟ, ਗੀਤਾ ਜਲਦਾਰ ਨਾਲ ਭਾਈ ਕੀਤਾ, ਚੱਲਦੀ ਏ ਹਾਰਟ ਬੀਟ ਮੇਰੀ ਤੈਨੂੰ ਤੱਕ ਕੇ. ਤੇ ਉਹ ਸ਼ੁਰੂ 'ਚ ਮੇਰੇ ਕਰੀਅਰ 'ਚ ਐਡੇ ਵੱਡੇ ਹਿੱਟ ਹੋ ਗਏ ਮੇਰੇ. ਤੇ ਉਹ ਮਾਲਕ ਦੀ ਕਿਰਪਾ ਇੱਦਾਂ ਕਰਕੇ, ਮਤਲਬ ਆਈ ਵਰਕ ਰੀਲੀ ਹਾਰਡ ਟੂ ਡੂ ਵਾਟ ਆਈ ਹੈਡ ਟੂ ਡੂ. ਉਹ ਕਰਕੇ ਫਿਰ ਇਹਨੇ ਹੋਰ ਚਾਂਸਿਸ, ਹੋਰ ਗਾਣੇ ਕੱਢੇ. ਫਿਰ ਬਾਲੀਵੁੱਡ ਤੋਂ ਬੁਲਾਵਾ ਆਇਆ, ਬਾਲੀਵੁੱਡ 'ਚ ਆਪਾਂ ਗਾਣੇ ਦਿੱਤੇ. ਜਿਹੜਾ ਲਾ ਲਓ ਆਪਣਾ ਇੱਕ ਫਿਲਮ ਸੀ ਟੈਗ ਅਸ਼ਰਫ ਦੀ, ਬਾਗੀ ਫਿਲਮ ਸੀ ਆਈ ਸੀਗੀ, ਅਤੇ ਉੱਥੇ ਗਾਣਾ ਦਿੱਤਾ ਗਰਲ ਆਈ ਨੀਡ ਯੂ, ਨਾਲ ਅਰਜੀਤ ਸਿੰਘ ਦਾ ਨਾਮ ਮੇਰੇ ਗਾਇਆ. ਤਾਂ ਆਈ ਮੀਨ ਦੀਜ਼ ਆਰ ਲਾਈਕ ਯੂ ਨੋ ਇਮੈਜਿਨ ਡਰੀਮਸ. ਇੱਕ ਛੋਟਾ ਨਿਆਣਾ 12 ਸਾਲ ਦਾ ਸੋਚਿਆ ਕਿ ਮੈਂ ਮਿਊਜ਼ਿਕ ਕਰਨਾ, ਐਂਡ ਦੈਨ ਇਵੈਂਚੁਅਲੀ ਗੋਇੰਗ ਟੂ ਬਾਲੀਵੁੱਡ ਐਂਡ ਡੂਇੰਗ. And then leading up to recently, literally last month, me and Dr. Zeus, we released a track for the Tiger Shroff navi film ਕੀਤੀ ਹੈ ਗਨਪਤ. ਤੇ ਉਹਦੇ ਲਈ ਗਾਣਾ ਆਪਾਂ ਕੀਤਾ It's Your Time, It's My Time to Shine. ਤੇ ਉਹ ਹੁਣੇ ਕੀਤਾ. ਤੇ ਉਸ ਤੋਂ ਬਾਅਦ ਹੁਣ ਜਿਹੜਾ ਗਾਣਾ ਡਿਸਕਸ ਕਰਨ ਆਏ ਆ, ਉਹ ਵੀ ਉਹਦਾ ਵੀ ਆ, ਉਹ ਕਰਦੇ ਆ ਇੱਕ ਮਿੰਟ 'ਚ ਗੱਲ. ਨਹੀਂ ਠੀਕ ਹੈ ਜੀ. ਸੋ ਤੁਸੀਂ ਰੈਪਰ ਹੈਗੇ ਆ ਜਾਂ ਸਿੰਗਰ ਜਾਂ ਪ੍ਰੋਡਿਊਸਰ ਹੈਗੇ? ਵਾਟਸ ਯੋਰ ਸਪੈਸ਼ਲਿਟੀ? ਮੇਰੀ ਸਪੈਸ਼ਲਿਟੀ ਇਹ ਹੈਗੀ ਕਿ ਮੈਂ ਜੋ ਵੀ ਚੀਜ਼ ਕਰਨਾ ਨਾ ਦਿਲੋਂ ਕਰਨਾ, ਬਹੁਤ ਪੈਸ਼ਨ ਨਾਲ. ਅਤੇ ਸ਼ੁਰੂ ਤੋਂ ਹੀ ਮੈਨੂੰ ਮਿਊਜ਼ਿਕ ਦਾ ਮੌਸੀਕੀ ਦਾ ਸ਼ੌਕ ਹੈ ਮੈਨੂੰ ਸ਼ੁਰੂ ਤੋਂ ਨਾ. ਅਤੇ ਇਟ ਵਾਜ਼ਨਟ ਜਸਟ ਅਬਾਊਟ ਬੀਇੰਗ ਐਨ ਆਰਟਿਸਟ, ਈਵਨ ਇਨ ਦ ਬੈਕਗਰਾਊਂਡ ਆਈ ਵਾਜ਼ ਆਲਵੇਜ਼ ਪਰਫੈਕਟਿੰਗ ਮਾਈ ਕ੍ਰਾਫਟ ਪ੍ਰੋਡਿਊਸਰ. ਕਿਉਂਕਿ ਪਤਾ ਕੀ ਹੈ, ਆਰਟਿਸਟ ਦੀ ਇੱਕ ਲਾਈਫ ਲਾਈਨ ਹੁੰਦੀ ਆ, ਪਰ ਜਿਹਨੂੰ ਇੰਨਾ ਪਿਆਰ ਹੁੰਦਾ ਮਿਊਜ਼ਿਕ ਨਾਲ, ਉਹ ਰਿਟਾਇਰ ਨਹੀਂ ਹੋਣਾ ਚਾਹੁੰਦਾ. ਅਤੇ ਉਹ ਮੈਂ ਸੋਚਿਆ ਕਿ ਅੱਛਾ ਆਪਣੀ ਲਾਈਫ ਲਾਈਨ ਵਧਾਉਣ ਲਈ ਹੋਰ ਕੀ ਟੈਲੈਂਟ ਹੋਣਾ ਚਾਹੁੰਦੇ ਬੰਦੇ. ਅਤੇ ਫਿਰ ਮੈਂ ਲਰਨ ਕੀਤਾ ਹੋਰ. ਫਿਰ ਆਪਾਂ ਪ੍ਰੋਡਿਊਸ ਕੀਤਾ, ਪਹਿਲਾ ਜਿਹੜਾ ਗਾਣਾ ਮੈਂ ਪ੍ਰੋਡਿਊਸ ਕੀਤਾ ਸੀ ਉਹ ਕਰਨ ਔਜਲਾ ਕੀਤਾ ਸੀ, 2 AM. ਅੱਛਾ, ਰਾਤੀ 2 ਵਜੇ ਕਾਲ ਕਰਦਾ, ਉਹ ਗਾਣਾ ਮੈਂ ਪ੍ਰੋਡਿਊਸ ਕੀਤਾ ਸੀ. ਅਤੇ ਉਹ ਤੋਂ ਬਾਅਦ ਫਿਰ ਜੈਜ਼ੀ ਬਾਈ ਦਾ ਗਾਣਾ ਕੀਤਾ ਸੀ ਅਸੀਂ, ਆਲ ਆਈਜ਼ ਔਨ ਮੀ. ਫਿਰ ਗੈਰੀ ਸੰਧੂ ਦਾ ਕੀਤਾ, ਅਤੇ ਉਹ ਫਿਰ ਲੋਕਾਂ ਨੂੰ ਕਾਫੀ ਪਸੰਦ ਆਇਆ. ਮੈਨੂੰ ਪਤਾ ਸੀ ਕਿ ਚਲੋ
ਮਤਲਬ ਹੈ ਜੋ ਵੀ ਮੈਂ ਕਰ ਰਿਹਾ ਠੀਕ ਰਾਹ 'ਚ ਪੈ ਗਿਆ ਮੈਂ। ਅਤੇ ਕਰਦੇ ਕਰਦੇ ਫਿਰ ਹੁਣ ਇਹ ਜਿਹੜਾ ਨਵਾਂ ਗਾਣਾ ਉਹੀ ਮੈਂ ਪ੍ਰੋਡਿਊਸ ਕੀਤਾ ਆਪਣੇ ਆਪ ਨੂੰ ਮੰਨ ਲਓ ਕਹਿਣਾ ਮੈਂ ਮਤਲਬ ਇੱਕ ਕਲਾਕਾਰ ਕਹਿ ਲਿਓ ਭਾਵੇਂ ਗਾ ਰਿਹਾ ਜਾਂ ਪ੍ਰੋਡਿਊਸ ਕਰ ਰਿਹਾ ਜਾਂ ਕੰਪੋਜ਼ ਕਰ ਰਿਹਾ ਜੋ ਵੀ ਆ ਪਰ ਦਿਲੋਂ ਕਰ ਰਿਹਾ ਜੋ ਵੀ ਕਰ ਰਿਹਾ ਸੀ। ਅਤੇ ਤੁਸੀਂ ਸਿੱਖਿਆ ਕਿੱਦਾਂ ਜੀ? ਸਿੱਖਿਆ ਮੈਨੂੰ ਲੱਗਦਾ ਬਸ ਜ਼ਿੰਦਗੀ ਨੇ ਸਿਖਾਤਾ ਦੁਨੀਆ ਨੇ ਸਿਖਾਤਾ। ਪਤਾ ਕਿ ਜਿਹੜੀ ਚੀਜ਼ ਮਿਊਜ਼ਿਕ ਵੀ ਛੱਡ ਦਿਓ ਤੁਸੀਂ ਜਿਹੜੀ ਚੀਜ਼ ਤੁਹਾਨੂੰ ਪੈਸ਼ਨ ਜਾਂ ਦਿਲੋਂ ਪਸੰਦ ਹੈ ਨਾ ਤੁਸੀਂ ਸਿੱਖ ਲਓਗੇ ਕਿਉਂਕਿ ਅਗਰ ਤੁਹਾਡੇ 'ਚ ਪੈਸ਼ਨ ਹੈਗਾ ਤੁਹਾਡੇ 'ਚ ਹੈਗਾ ਹਾਰਡ ਵਰਕ ਮੈਂ ਸਿੱਖਣਾ ਮੈਂ ਕਰਨਾ। ਸੋ ਆਈ ਥਿੰਕ ਅਲੋਂਗ ਦ ਵੇਜ਼ ਕਾਫੀ ਮਿਸਟੇਕਸ ਹੁੰਦੀਆਂ ਲੋਕਾਂ ਤੋਂ ਪਰ ਅਸੀਂ ਇਨਸਾਨ ਹੈਗੇ ਹਿਊਮਨ ਹੈਗੇ ਹੋ ਜਾਂਦੀ ਹੈ ਪਰ ਯੂ ਲਰਨ ਫਰਮ ਦੋਜ਼ ਮਿਸਟੇਕਸ ਐਂਡ ਯੂ ਮੂਵ ਫੋਰਵਰਡ ਯੂ ਨੋ ਜੀ। ਸੋ ਅਤੇ ਤਾਂ ਹੀ ਅਸੀਂ ਇੱਧਰ ਬੈਠੇ ਹਾਂ ਅੱਜ ਤੁਹਾਡੇ ਨਾਲ। So can you talk to us about any challenges you've faced in your career? ਇੱਕ ਤਾਂ ਕਰੀਅਰ ਚੈਲੰਜ ਇਹ ਹੁੰਦਾ ਤੁਹਾਨੂੰ ਪਤਾ ਕਿ ਅਗਰ ਹੁਣ ਪੰਜਾਬੀ ਗਾਇਕ ਹੋਏ ਤਾਂ ਉਹ ਡਿਫਰੈਂਟ ਵੱਖਰੀ ਗੱਲ ਹੈ ਪਰ ਮੇਰਾ ਸਟਾਈਲ ਵੱਖਰਾ ਮੈਂ ਰੈਗੇ ਕਰਨਾ ਨਾਲ ਮਾੜੇ ਜਿਹੇ ਪੰਜਾਬੀ ਵੀ ਪਾ ਲੈਂਦੇ ਆ ਪਰ ਮਤਲਬ ਜ਼ਿਆਦਾ ਆਪਣਾ ਰੈਪ ਰੂਪ ਅੰਗਰੇਜ਼ੀ ਚੱਲਦਾ ਉਹ ਹੁੰਦਾ ਕਿ ਕਦੀ ਕਰਾਊਡ ਨਾਲ ਲੋਕਾਂ ਨਾਲ ਕਨੈਕਟ ਨਹੀਂ ਹੋ ਸਕਦਾ ਅਤੇ ਉਹਦਾ ਧਿਆਨ ਰੱਖਣਾ ਪੈਂਦਾ ਕਿ ਐਟਲੀਸਟ ਬੰਦੇ ਨੂੰ ਟਾਰਗੇਟ ਮਾਰ ਕੇ ਪਤਾ ਹੋਏ ਕਿ ਮੈਨੂੰ ਪਤਾ ਕਿ ਇਹ ਪੰਜਾਬੀ ਮਾਰਕੀਟ ਇਹਦੇ 'ਚ ਪੰਜਾਬੀ ਰੱਖਣੀ ਕਿਉਂਕਿ ਅੰਗਰੇਜ਼ੀ ਨਾਲ ਇੰਨਾ ਕਨੈਕਟ ਨਹੀਂ ਹੁੰਦਾ। ਸੋ ਯੂ ਲਰਨ ਐਜ਼ ਯੂ ਗੋ ਆਨ। ਇਫ ਯੂ ਨੋਟਿਸ ਜਦੋਂ ਸ਼ੁਰੂ 'ਚ ਮੈਂ ਆਇਆ ਸੀ ਮੈਂ ਬਹੁਤ ਲਾਈਕ ਰੈਗੇ 'ਚ ਡੀਪ ਸੀਗਾ ਹਿਪ ਹੌਪ 'ਤੇ ਸੀਗਾ ਫਿਰ ਇਵੈਂਚੁਅਲੀ ਮੈਨੂੰ ਸਮਝ ਆਈ ਕਿ ਬਈ ਗਾਣਾ ਚਲਾਉਣਾ ਤੁਸੀਂ ਤਾਂ ਥੋੜ੍ਹਾ ਜਿਹਾ ਆਪਣੇ ਬੰਦਿਆਂ ਨੂੰ ਆਪਣੀ ਬੋਲੀ ਸਿੱਖਣੀ ਪੈਣੀ ਹੈ ਕਰਨੀ ਪੈਣੀ ਹੈ ਅਤੇ ਉਹਦੇ ਨਾਲ ਕਰਕੇ ਫਿਰ ਮੈਂ ਐਡਜਸਟਮੈਂਟ ਕੀਤੀ ਇੱਦਾਂ। ਠੀਕ ਹੈ ਜੀ। What has been your favourite song ਅਤੇ ਉਹਦੀ ਵਜ੍ਹਾ? ਸਭ ਤੋਂ ਫੇਵਰੇਟ ਸੌਂਗ ਮੇਰਾ ਪਹਿਲਾ ਸੌਂਗ ਸੀ ਜਿਹੜਾ ਯਾਰਾ ਦਿਲਦਾਰਾ ਕਿਉਂਕਿ ਉਹ ਜਿਹੜੀ ਸਟੋਰੀ ਆ ਉਹ ਸੱਚੀ ਆ ਮੇਰੇ ਦਿਲ ਤੋਂ ਜੁੜੀ ਆ ਸਟੋਰੀ ਜਿਹੜੀ ਤਾਂ ਉਹ ਮੈਂ ਉੱਦਾਂ ਹੀ ਲਿਖਿਆ ਸੀ। ਮੈਨੂੰ ਨਹੀਂ ਪਤਾ ਇਸ ਵੇਲੇ ਕਿ ਮੈਂ ਇੰਨਾ ਹਿੱਟ ਹੋ ਜਾਣਾ ਨਹੀਂ ਹੋ ਜਾਣਾ ਮੈਂ ਬਸ ਕੀਤਾ ਸੀ ਦਿਲੋਂ ਕੀਤਾ ਸੀਗਾ। ਉਹ ਬਾਅਦ 'ਚ ਹਿੱਟ ਹੋ ਗਿਆ ਤਾਂ ਉਹਦੀ ਸਟੋਰੀ ਇਹ ਸੀ ਕਿ ਬੇਸਿਕ ਉਹੀ ਗਾਣੇ ਕਰਕੇ ਮੈਂ ਮਤਲਬ ਮੇਰਾ ਕਰੀਅਰ ਸਟਾਰਟ ਹੋਇਆ UK 'ਚ। ਅਤੇ ਤੁਹਾਨੂੰ ਪਤਾ UK 'ਚ ਇੱਕ ਵਾਰੀ ਬੰਦਾ ਬਣਦਾ ਅਤੇ ਫਿਰ ਪੂਰੀ ਦੁਨੀਆ ਦੇਖਦੀ ਆ ਜੀ। ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ UK ਵਾਲਿਆਂ ਨੇ ਇੰਨਾ ਪਿਆਰ ਦਿੱਤਾ ਮੈਨੂੰ। ਐਕਸਲੈਂਟ ਥੈਂਕ ਯੂ ਸੋ ਮਚ। ਅਤੇ ਜਿਹੜੇ ਤੁਹਾਡੇ ਮਿਊਜ਼ਿਕ ਹੈਗੇ ਜੀ ਤੁਸੀਂ ਅੱਗੇ ਕਹਿ ਕਿ ਤੁਹਾਡਾ ਵੱਖਰਾ ਸਟਾਈਲ ਹੈਗਾ ਜੀ ਰੈਗੇ ਦੀ ਇਨਫਲੂਐਂਸ ਹੈਗੀ ਆ ਐਂਡ ਐਵਰੀਥਿੰਗ ਲਾਈਕ ਦੈਟ what is so different about you compared to anyone else? Well, if you could see that majority of my music that I've done, we do music for the sake of just music. We don't jump on trends. You know, ਲੋਕੀ ਸੋਚਦੇ ਭਾਜੀ ਅੱਜ ਪਤਾ ਕੀ ਜਿਹੜਾ ਟਰੈਪ ਚੱਲਦਾ ਅੱਜ ਕੱਲ੍ਹ ਤਾਂ ਟਰੈਪ ਬੀਟ ਦਿੰਦੇ ਆ ਉਹ ਭਾਜੀ ਐਫਰੋ ਬੀਟ ਚੱਲਦਾ ਆਪਾਂ ਐਫਰੋ ਬੀਟ ਰਹਿ ਆਪਾਂ ਪਤਾ ਕੀ ਕਰਦੇ ਆਪਾਂ ਸਟੂਡੀਓ ਜਾ ਕੇ ਨਾ ਜੋ ਦਿਲ 'ਚ ਆਉਂਦਾ ਜੋ ਮਨ 'ਚ ਆਉਂਦਾ ਦਿਲੋਂ ਕਰਦੇ ਆ। ਦੈਟ ਮਿਊਜ਼ਿਕ ਇਜ਼ ਟਾਈਮਲੈਸ ਕਿਉਂਕਿ ਹੁਣ ਅਗਰ ਟਰੈਪ ਮਿਊਜ਼ਿਕ ਦਾ ਟਰੈਂਡ ਤੁਰ ਗਿਆ ਉਹ ਗਾਣੇ ਦੀ ਲਾਈਫ ਲਾਈਨ ਮੁੱਕ ਗਈ ਕਿਉਂਕਿ ਲੋਕੀ ਫੀਲ ਨਹੀਂ ਕਰੋਗੇ। ਪਰ ਜਿਹੜੇ ਗਾਣੇ ਅਸੀਂ ਕਰਦੇ ਅਸੀਂ ਸੋਚ ਕੇ ਚੱਲਦੇ ਆ ਕਿ ਓਕੇ ਇਹ ਗਾਣਾ 10 ਸਾਲ ਬਾਅਦ ਅਗਰ ਬੰਦਾ ਸੁਣੇ ਤਾਂ ਪਸੰਦ ਆਊਗਾ ਕਿ ਨਹੀਂ ਇੱਦਾਂ ਅਸੀਂ ਸੋਚ ਕੇ ਚੱਲਦੇ ਆ ਕਿ ਤੁਸੀਂ ਆਪਣੇ ਆਪ ਨੂੰ ਟਰੂ ਕੀਤਾ ਹੈਗਾ ਜੀ ਜੋ ਤੁਹਾਡੇ ਮਨ 'ਚ ਹੈਗਾ ਜੀ ਤੁਸੀਂ ਉਹੀ ਬਾਹਰ ਕੱਢਿਆ ਅਤੇ ਗਾਣੇ ਦੇ ਵਿੱਚ ਪਾਤਾ ਨਾ। ਯੂ ਨੋ ਵਾਟ ਦੇ ਸੇ ਯੂ ਲੀਡ ਯੂ ਡੋਂਟ ਫੋਲੋ। ਅਸੀਂ ਫੋਟੋ ਜਿਹੜੀ ਨਾ ਪੇਂਟ ਕਰਦੇ ਆ ਲੋਕੀ ਟਰੇਸ ਕਰਦੇ ਆ। ਦੈਟਸ ਅ ਗੁੱਡ ਐਨਾਲੋਜੀ। ਅਤੇ ਤੁਸੀਂ ਕੁਝ ਕਲਾਕਾਰਾਂ ਦੇ ਨਾਮ ਆਲਰੇਡੀ ਲਏ ਹੈਗੇ ਆ। ਹਾਂਜੀ। Who has been the best one to work with or maybe the most influential? I mean, I think everybody's influential. I've done a song with Apache, but the Apache Indian, but that's like growing up mentor. Like I looked up to him. Mera music career ona di work karke start hoya na. So oh to different apne dil di gala. But in terms of like, you know, hits and giving stuff like that, I would have to give credits to people like Aman Hair, because Aman Hair Paji ne like he's the one who put me on songs like, you know, like Hit Hatyar and the ones I mentioned, you know. And then of course everybody knows Main te Gary Sandhu apni jodi te, you know, like it's like Amitabh Bachchan and Dharminder and Sholay, you know. apni jodi idda hi chaldi hai te bahut gaane ਆਪਾਂ hit ਦਿੱਤੇ ਹੈਗੇ ਮੈਂ ਤੇ Gary na. So I think in terms of musical journey, me and Gary are probably like the dynamic duo type of thing, you know. And what do you do when ਜਦੋਂ ਤੁਸੀਂ ਤਿਆਰੀ ਕਰਦੇ ਹੈਗੇ ਆ ਕੋਈ ਗੀਤ ਤੁਸੀਂ ਜਾਂ ਪ੍ਰੋਡਿਊਸ ਕਰਨਾ ਜਾਂ ਗੀਤ ਲਿਖਾਈ 'ਚ what do you do? What is any special things that kind of get your creative juices flowing? ਮੈਂ ਪਹਿਲੇ ਜਾ ਕੇ ਸਟੂਡੀਓ 'ਚ ਨਾ 50 ਪੁਸ਼-ਅਪਸ ਮਾਰਨਾ। ਨਹੀਂ ਉਹੀ ਮੈਂ ਕਹਿ ਰਿਹਾ ਨਾ ਪਤਾ ਕੀ ਹੈ ਗਾਣਾ ਅਸੀਂ ਜਦੋਂ ਕਰਦੇ ਨਾ ਆਪਾਂ ਇਹ ਨਹੀਂ ਸੋਚ ਕੇ ਚੱਲਦੇ ਕਿ ਕੀ ਕਰ ਰਹੇ ਅਸੀਂ ਬਸ ਇੱਕ ਪਤਾ ਕੀ ਗਾਣਾ ਇੱਕ ਮੂਮੈਂਟ ਹੁੰਦਾ ਇੱਕ ਫੀਲ ਹੁੰਦੀ ਆ ਉਹ ਹਰ ਰੋਜ਼ ਨਹੀਂ ਆਉਂਦੀ ਕਦੀ ਆਉਂਦੀ ਆ ਕਦੀ ਇੱਦਾਂ ਆਉਂਦੀ ਆ ਚੁਟਕੀ ਛੇਤੀ ਆ ਜਾਂਦੀ ਕਦੀ 4 ਦਿਨ ਵੀ ਲਾ ਲਓ ਤਾਂ ਨਹੀਂ ਆਉਂਦੀ ਅਤੇ ਅਸੀਂ ਇੱਦਾਂ ਨਹੀਂ ਸੋਚਦੇ ਇੰਨਾ ਡੀਪ ਨਹੀਂ ਸੋਚਦੇ ਬਸ ਇਹ ਪਤਾ ਹੁੰਦਾ ਕਿ ਬਾਈ ਗਾਣਾ ਕਿੱਦਾਂ ਦਾ ਕਰਨਾ ਚਾਹੀਦਾ ਚਾਹੇ ਰੋਮਾਂਟਿਕ ਗਾਣਾ ਕਰਨਾ ਜਾਂ ਕਲੱਬ ਵਾਲਾ ਗਾਣਾ ਕਰਨਾ ਇੱਦਾਂ ਹੁੰਦਾ ਆਪਣਾ ਇਹ ਮੇਰਾ ਸਟਾਈਲ ਆ। ਅਤੇ ਤੁਸੀਂ ਚੱਲ ਲਵ ਸੌਂਗਸ ਕੀਤੇ ਹੈਗੇ ਆ ਚੱਕਵੇਂ ਡਾਂਸ ਸੌਂਗਸ ਵੀ ਕੀਤੇ ਹੈਗੇ ਆ। ਹਾਂਜੀ What's your favourite genre? I think ਹਰ ਪੰਜਾਬੀ ਤਰ੍ਹਾਂ ਮੇਰਾ ਫੇਵਰੇਟ genre ਸੈਂਟੀ ਵਾਲਾ। Senti season 24/7 because you know like clubs and you know the gangster songs and all that's great but not everybody does that but ਹਰ ਬੰਦੇ ਨੂੰ ਇੱਕ ਵਾਰੀ ਜ਼ਿੰਦਗੀ 'ਚ ਪਿਆਰ ਤੇ ਹੋਇਆ ਹੋਣਾ
ਉਹ ਤਾਂ ਹੈ, ਇਹ ਗੱਲ ਹੈ। ਤੇ ਭਾਵੇਂ ਤੁਹਾਡੇ ਖੁਸ਼ੀ 'ਚ ਪਿਆਰ ਹੈ ਜਾਂ ਤੁਸੀਂ ਟੁੱਟ ਗਿਆ ਤੁਹਾਡਾ ਦਿਲ, ਪਰ ਪਿਆਰ ਹੈਗਾ ਤੇ ਉਹ ਗਾਣੇ ਚੱਲਦੇ ਆ, ਉਹ ਮੈਨੂੰ ਪਤਾ। ਤੇ ਅਸੀਂ ਵੀ ਉਹਦੇ ਨਾਲ ਹੀ ਜੁੜੇ ਹਾਂ, ਸਾਡੇ ਵੀ ਦਿਲ ਟੁੱਟੇ ਨੇ, ਅਸੀਂ ਵੀ ਉੱਦਾਂ ਹੀ ਚੱਲਦੇ ਆ। ਇੱਕ ਲਾਈਨ ਤੁਸੀਂ ਸੁਣਾ ਸਕਦੇ ਹੋ ਜੀ? ਹਾਂਜੀ ਜ਼ਰੂਰ। ਇੱਕ ਗਾਣਾ ਸੀਗਾ ਆਪਣਾ, ਉਹ ਗਾਣੇ ਦਾ ਨਾਂ ਹੀ ਹਾਰਟ ਬ੍ਰੋਕਨ, ਮੈਂ ਤੇ ਗੈਰੀ ਨੇ ਗਾਇਆ ਸੀ। ਤੇਰੇ ਕਰਕੇ ਰਾਤਾਂ ਨੂੰ ਅਸੀਂ ਤਾਰੇ ਗਿਣਦੇ ਆਂ, ਤੂੰ ਲਾਏ ਜੋ ਉਂਗਲਾਂ ਉੱਤੇ ਲਾਰੇ ਗਿਣਦੇ ਆਂ, ਤੇਰਾ ਵੀ ਦਿਲ ਟੁੱਟਣਾ ਦਿਲ ਤੋੜਨੇ ਵਾਲੀ ਨੀ, girl I'm heartbroken cause you don't wanna know me lately, na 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 na। I love it, ਜਿਹੜੇ ਨਾ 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 ਐਂਡ ਤੇ ਆ ਨਾ ਉਹਦੇ ਨਾਲ ਗੱਲ ਬਣ ਜਾਂਦੀ ਹੈ। ਨਾ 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 ਨਾ। ਇਹ ਪਤਾ ਕੀ, ਮੈਂ ਤੁਹਾਨੂੰ ਸਟੋਰੀ ਦੱਸਣਾ, ਮੈਂ ਸਪੇਨ ਗਿਆ ਇੱਕ ਵਾਰੀ ਨਾ, ਤੇ I just went to like a remote place, you know, just for the lads and stuff, just a remote place down south of Spain. I'm walking and I see all like, you know, black, white people, no Asians। ਦੂਰੋਂ ਮੈਨੂੰ ਇੱਕ ਏਸ਼ੀਅਨ ਦਿਸਿਆ, ਏਦਾਂ ਲੱਗਿਆ ਦੂਰੋਂ ਹੱਥ ਹਿਲਾਉਂਦਾ, ਮੈਂ ਕਿਹਾ ਇਹ ਬੰਦਾ ਕੀ ਕਰਦਾ, ਨੇੜੇ ਗਿਆ, ਕਹਿੰਦਾ ਨਾ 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 ਨਾ। ਬਿਕਾਜ਼ ਭਾਜੀ ਬਹੁਤ ਸੁਣਦੇ ਸੀ ਤੁਹਾਨੂੰ, ਆਪਾਂ ਛੋਟੇ ਹੁੰਦੇ ਕਾਲਜ ਦੇ, ਨਾ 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 ਚੇਤਾ ਰਹਿੰਦਾ। ਤੇ ਉਹ ਵੀ ਸਪੇਨ ਚ, ਉਹ ਵੀ ਸਪੇਨ ਚ ਕੋਈ ਪਿੰਡ ਚ। ਉਹ ਮੈਨੇ ਕਹਿੰਦਾ ਭਾਜੀ ਤੁਸੀਂ ਆਲੂ ਟਿੱਕੀ ਖਾਓਗੇ? ਮੈਂ ਕਿਹਾ ਸਪੇਨ ਦੇ, ਯੈਸ ਡੈਫੀਨਿਟਲੀ। ਪਹਿਲਾਂ ਇਹ ਦੱਸੋ ਸਵਾਦ ਸੀਗਾ ਜਾਂ ਨਹੀਂ? ਬਹੁਤ ਸਵਾਦ ਸੀਗਾ। ਮੈਂ ਤਾਂ ਹੀ ਵਾਸ ਪੁਲਿੰਗ ਮਾਈ ਲੈਗ ਬਟ ਹੀ ਐਕਚੁਅਲੀ ਕੇਮ ਥਰੂ। ਹਾਂਜੀ, ਤੁਸੀਂ ਸੁਣੋ ਜੀ ਪੰਜਾਬ ਰੇਡੀਓ ਦੀ ਆਵਾਜ਼, ਡਰਾਈਵ ਟਾਈਮ ਦਾ ਸ਼ੋ ਮੇਰੇ ਨਾਲ ਯਾਨੀ ਕਿ ਰੱਜੀ ਦੇ ਨਾਲ, ਤੇ ਤੁਹਾਡੇ ਤੇ ਮੇਰਾ ਸਾਥ ਰਹੇਗਾ ਪੂਰੇ ਹੀ 6 ਵਜੇ ਤੱਕ। ਐਂਡ ਇਨ ਦ ਡਰਾਈਵ ਟਾਈਮ ਸ਼ੋ, ਜਦੋਂ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਜੀ ਕਿ ਮੈਂ ਇਕੱਲੀ ਨਹੀਂ ਹੈਗੀ ਜੀ, ਸਪੈਸ਼ਲ ਗੈਸਟ ਆਏ ਹੈਗੇ ਜੀ, ਮਿਸਟਰ ਰੋਚ ਕਿਲਾ ਹਿਮਸੈਲਫ, all the way from Toronto, Canada in the house। ਕੈਨੇਡਾ ਦੇ ਮੁੰਡੇ ਆ ਗਏ ਆ। ਆਹੋ, ਸੀਐਨ ਟਾਵਰ ਨਾਲ ਲੈ ਕੇ ਆਉਣਾ ਸੀ ਨਾ। ਸੀਐਨ ਟਾਵਰ ਆਇਆ। ਉਹ ਸੀਐਨ ਟਾਵਰ ਦੇ ਥਾਂ ਤੇ I think something else you've brought better, ਕਿ ਤੁਹਾਡਾ ਨਵਾਂ ਗੀਤ। ਯੈਸ। ਤੇ ਉਹਨਾਂ ਦੇ ਨਾਲ ਤੁਸੀਂ ਦੀਪ ਜੰਡੂ, ਹਾਂਜੀ, ਆਰਿਫ ਲੋਹਾਰ ਜੀ, ਹਾਂਜੀ, ਤੁਸੀਂ ਹੁਣ 3 ਜਣੇ ਇਕੱਠੇ ਹੋ ਗਏ ਸੀਗੇ ਇੱਕ ਗੀਤ। ਹਾਂਜੀ ਹਾਂਜੀ। ਤੇ ਉਹਦੇ ਗੱਲਬਾਤ ਤੁਸੀਂ ਸ਼ੁਰੂ ਕਰ ਲਿਓ ਕਿ ਕਿੱਦਾਂ ਹੋਈ, how who what when why how। ਸੋ ਬੇਸਿਕਲੀ ਆਰਿਫ ਲੋਹਾਰ ਜੀ ਜਿਹੜੇ ਮੈਨੇਜਰ ਜਿਹੜੇ ਨੇ ਮੇਰੇ ਬਿਜ਼ਨਸ ਪਾਰਟਨਰ ਨੇ, ਤੇ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ 2018 'ਚ। ਤੇ ਮੈਨੂੰ ਚਾਂਸ ਮਿਲਿਆ ਉਹਨਾਂ ਨਾਲ ਜਾ ਕੇ ਨਾ ਪਰਸਨਲੀ ਬਹਿ ਕੇ ਉਹਨਾਂ ਦੇ ਘਰ ਜਾ ਕੇ ਬਹਿ ਕੇ 2 ਮਿੰਟ ਗੱਲਾਂ ਕਰਨ ਦੇ। ਮੈਂ ਤਾਂ ਬਸ ਮਿਲਣਾ ਚਾਹੁੰਦਾ ਸੀਗਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਸੁਣਿਆ ਕਿ ਤੁਸੀਂ ਪ੍ਰੋਡਿਊਸਰ, ਨਾਈਸ ਪ੍ਰੋਡਿਊਸਰ ਆਰਟਿਸਟ ਹੈਗੇ। ਮੈਂ ਕਿਹਾ ਹਾਂਜੀ ਭਾਜੀ, ਤੁਹਾਨੂੰ ਇੱਕ ਬੀਟ ਸੁਣਾਉਣ ਦੀ ਗੁਸਤਾਖੀ ਕਰ ਸਕਦੇ ਆਪਾਂ? ਤੇ ਕਹਿੰਦੇ ਜ਼ਰੂਰ ਸੁਣਾਓ। ਤੇ ਮੈਂ 1-2 ਬੀਟਾਂ ਸੁਣਾਈ, ਤੇ ਇਹ ਬੀਟ ਜਿਹੜੀ ਆਈ ਸੁਣੀ ਨਾ ਉਹਨਾਂ ਨੇ, ਤੇ ਰਾਈਟ ਅਵੇ ਹੀ ਵਾਸ ਜਸਟ he got in a zone, you know, ਮਾਈਂਡ 'ਚ ਇੱਦਾਂ ਘੁੰਮਣ ਝੁੰਮਣ ਲੱਗ ਪਿਆ ਨਾ, he's like ਮੇਰਾ ਮੌਜ ਕਰਾਵਾ ਅਸੀਂ ਦੁਬਾਰਾ। ਮੈਂ ਸੋਚਿਆ ਕਿ ਕਾਫੀ ਕੈਚੀ ਹੈ, ਇੱਦਾਂ ਕਰਦੇ ਤੁਹਾਡੀ ਜਾਣ ਤੋਂ ਪਹਿਲਾਂ ਆਪਾਂ ਲੈ ਲੈਂਦੇ ਹਾਂ ਵੋਕਲ, ਦੇਖਦੇ ਕੀ ਬਣਦਾ। ਇੱਦਾਂ ਮੈਂ ਵੋਕਲ ਲੈ ਲਈ ਅਗਲੇ ਦਿਨ। ਫਿਰ ਉਹਨਾਂ ਦਾ ਆਬਵੀਅਸਲੀ ਕੋਵਿਡ ਹੋ ਗਿਆ, ਤਾਂ ਕੋਈ ਆਇਆ ਨਹੀਂ ਨਾ। ਫਿਰ 5 ਸਾਲ ਬਾਅਦ ਆਇਆ, ਤੇ ਮੈਂ ਗਾਣਾ ਰੈਡੀ ਕਰ ਲਿਆ। ਫਿਰ ਉਹਨਾਂ ਨੂੰ ਸੁਣਾਇਆ, ਉਹਨਾਂ ਨੂੰ ਇੰਨਾ ਪਸੰਦ ਆਇਆ। ਪਰ I was thinking like, okay, you know, we have this, it's great, but how do I make this even bigger in terms of showing solidarity and unity amongst Punjabis, you know? So obviously Deep, you know, we're from Toronto, he's my boyfriend when he was a kid, so I hit up Deep. I actually went to Canada to do a show, and I was sitting with him and I played him the song, and I said, Deep, what do you think you could do justice on this song? Because you know, ਹਰ ਆਰਟਿਸਟ ਜ਼ਰੂਰ ਨਹੀਂ ਕਿ ਫਿੱਟ ਹੋ ਸਕਦਾ ਹਰ ਗਾਣੇ ਤੇ ਨਾ, ਹੋਣਾ ਚਾਹੀਦਾ। ਸਪੈਸ਼ਲੀ ਹੁਣ ਆਰਿਫ ਲੋਹਾਰ ਲੈਜੈਂਡ ਬੰਦਾ, ਤੇ ਉਹਦੇ ਲਈ ਉਹਨਾਂ ਦੇ ਲਈ ਗਾਣਾ ਹੁਣ I can't screw his legacy up, you know? ਤੇ ਮੈਂ ਤੇ ਦੀਪ ਨਾਲ ਬਹਿ ਕੇ ਆਪਾਂ ਲਿਰਿਕਸ ਲਿਖੇ, ਤੇ ਉਸ ਤੋਂ ਬਾਅਦ ਮੈਂ ਗਾਣਾ ਜਦ ਪ੍ਰੈਜ਼ੈਂਟ ਕੀਤਾ ਆਰਿਫ ਭਾਈ ਨੂੰ, ਤੇ he just said to me, it's like wow, like this is something very special। so ਮੈਂ ਬਹੁਤ ਖੁਸ਼ ਹਾਂ ਕਿ ਦੀਪ ਜੰਦੂ ਨੇ ਜੋ ਲਿਰਿਕਸ ਤੇ ਜਿੱਦਾਂ ਗਾਇਆ, ਮਤਲਬ 4 ਚਾਂਦੀ 5 ਚੰਦ ਲਾਤੇ ਨੇ ਭਾਈ ਨੇ ਗਾਣੇ ਨੂੰ। ਤੇ I'm so happy that, you know, people are loving the song, the combination is just to unite India and Pakistan, because music has no boundaries. That's the whole point. So it's a fun song for all the Punjabis, not just Punjabis, all the people to unite, come together, and just peace and love, you know? That's really what the song is about. ਤੇ ਕਿੰਨਾ ਸਮਾਂ ਲੱਗਿਆ ਜੀ ਗਾਣਾ ਬਣਾਉਣ ਲਈ? ਤੇ ਮੈਨੂੰ ਲੱਗੇ ਹੋਣੇ, ਲਾ ਲਓ ਤੁਸੀਂ, ਕੋਈ ਮਹੀਨਾ ਕਾ ਲੱਗਿਆ ਹੋਣਾ, ਪਰ ਵੋਕਲ ਮੈਨੂੰ 4 ਸਾਲ ਪਹਿਲਾਂ ਮਿਲ ਗਈ ਸੀ। ਪਰ ਚੀਜ਼ ਕਹਿੰਦੇ ਨਾ, ਹਰ ਚੀਜ਼ ਦਾ ਸਮਾਂ ਹੁੰਦਾ। ਸੇ ਇਹ ਪਾਕਿਸਤਾਨੀ ਟਾਈਮਿੰਗ ਸੀਗੀ ਜਾਂ ਇੰਡੀਅਨ ਟਾਈਮਿੰਗ? ਇਹ ਮੈਨੂੰ ਲੱਗਦਾ ਕੈਨੇਡੀਅਨ ਟਾਈਮਿੰਗ ਸੀਗੀ। ਮੇਰਾ ਵੀ ਖਿਆਲ ਬਈ ਫੱਟੇ ਚੱਕਦੇ, ਮੈਂ ਕਿਹਾ ਕੈਨੇਡਾ ਵਾਲੇ ਨੇ। ਟੋਰਾਂਟੋ ਦੀ ਟਾਈਮਿੰਗ ਸੀ, ਬਰੈਂਪਟਨ ਵਾਲਿਆਂ ਦੀ ਟਾਈਮ ਸੀਗੀ। ਬੀ ਟਾਊਨ ਦੇ ਵਿੱਚ ਮੇਰੇ ਖਿਆਲ ਕਰੀ ਦੂਜੇ ਪਾਸੇ ਜਾਂਦੀ ਹੈ ਨਾ, ਬਸ ਕੜੀ ਦੂਜੇ ਪਾਸੇ, ਹੋਰ ਨਹੀਂ ਜਾਂਦੀ, ਨਹੀਂ ਰੁਕ ਜਾਂਦੀ ਆ।
ਤੇ ਵੀਡੀਓ ਵੀ ਤੁਹਾਡੀ ਬਹੁਤ ਹੀ ਖੂਬਸੂਰਤ ਜ਼ਬਰਦਸਤ ਵੀਡੀਓ ਹੈਗੀ ਜੀ ਹਾਊ ਡਿਡ ਯੂ ਸ਼ੂਟ ਦੈਟ ਵੇਅਰ ਡਿਡ ਯੂ ਸ਼ੂਟ ਇਟ ਵੀਡੀਓ ਆਰਿਫ ਭਾਜੀ ਇੱਧਰ ਸੀਗੇ ਯੂਕੇ ਚ ਤੇ ਆਪਾਂ ਸ਼ੂਟ ਕੀਤੀ ਸੀ ਵੋਵਰਹੈਂਪਟਨ ਚ ਸਟੂਡੀਓ ਚ ਤੇ ਦੀਪ ਜਿਹੜੇ ਬਾਈ ਉਹ ਸੀਗੇ ਉਸ ਵੇਲੇ ਕੈਲੀਫੋਰਨੀਆ ਚ ਉਹਨਾਂ ਨੇ ਸ਼ੂਟ ਕਰਕੇ ਉੱਧਰ ਆਈ ਵਾਂਟਡ ਹਿਮ ਟੂ ਬੀ ਨੈਕਸਟ ਟੂ ਅਸ ਬਟ ਅਨਫੋਰਚੂਨਟਲੀ ਉਹ ਟਰੈਵਲ ਕਰਦੇ ਸੀਗੇ ਤੇ ਉਹ ਉਹਨਾਂ ਨੇ ਆਪਣਾ ਸਿੰਕ ਉੱਧਰੋਂ ਭੇਜਿਆ ਸੀ ਪਰ ਇਟ ਸਟਿਲ ਲੁਕਸ ਵੈਰੀ ਕੰਪਲੀਟ ਲਾਈਕ ਇਟ ਡਸਨਟ ਵੱਖਰੀ ਵੱਖਰੀ ਨਹੀਂ ਲੱਗਦੀ ਮੈਂ ਤਾਂ ਸੋਚ ਨਹੀਂ ਸਕਦੀ ਕਿ ਤੁਸੀਂ ਇੱਧਰਲੇ ਪਾਸੇ ਆ ਉਹ ਉੱਧਰਲੇ ਪਾਸੇ ਆ ਕੰਪਲੀਟ ਡਿਫਰੈਂਟ ਟਾਈਮ ਜ਼ੋਨ ਕੰਮ ਹੀ ਆ ਨਾ ਇੱਦਾਂ ਦਾ ਅਸੀਂ ਕੋਸ਼ਿਸ਼ ਕਰਦੇ ਲੋਕੀ ਪਿਕ ਨਾ ਕਰਨ ਇੱਦਾਂ ਕਿ ਹੁਣ ਟੈਕਨੋਲੋਜੀ ਇੰਨੀ ਵਧੀਆ ਕਿ ਪਤਾ ਨਹੀਂ ਲੱਗਦਾ ਬਈ ਹਾਂਜੀ ਹੁਣ ਤੁਸੀਂ ਇੱਥੇ ਸਾਹਮਣੇ ਹੈਗੇ ਜਾਂ ਨਹੀਂ ਆਪਾਂ ਦੱਸ ਨਹੀਂ ਸਕਦੇ ਰਾਈਟ ਬਸ ਹੋਲੋਗ੍ਰਾਮ ਆ Arif Lahar alongside yourself yes was it a dream come true? Of course, I mean, to work with legendary artists, like, it's just, you know, my mom and dad used to listen to Arif Lahar and his dad, Alam Lahar ji. The guy, he sang Challa and Jugini, you know what I mean? These are legendary songs. So just to be in the presence, let alone, kam kara na kara, but just to, you know, ਉਹਨਾਂ ਨਾਲ ਬਹਿ ਕੇ ਦੋ ਮਤਲਬ 5 ਮਿੰਟ ਬਹਿਣਾ ਵੀ ਵੱਡੀ ਗੱਲ ਆ, you know? So I'm very blessed to not just work with him, but just to be in his presence. And ਬਹੁਤ ਕੁਝ ਸਿੱਖਿਆ ਉਹਨਾਂ ਤੋਂ ਮੈਂ. I'm very, very blessed. Just one final question on this talk of artists. If there was anyone that you could work with, past or present, who would it be? ਇਸ ਵੇਲੇ ਮੈਂ honestly ਕਹਿਣਾ ਕਿ ਮੈਂ ਦਿਲਜੀਤ ਭਾਜੀ ਨਾਲ ਗੱਲ ਕਰਨਾ ਕਿਉਂਕਿ ਮੈਨੂੰ ਮੇਰੇ ਦਿਮਾਗ 'ਚ ਆਈਡੀਆ ਹੈਗਾ ਮੈਂ ਕੀ ਕਰਨਾ ਚਾਹੁੰਦਾ ਕਿਉਂਕਿ ਮੈਂ ਹਮੇਸ਼ਾ ਕਹਿੰਦੇ ਨਾ ਆਊਟਸਾਈਡ ਬਾਹਰ ਡੱਬੇ ਤੋਂ ਬਾਹਰ ਸੋਚਣਾ ਡੱਬੇ ਦੇ ਬਾਹਰ ਜਾਂ ਹੋਰ ਕੁਝ outside the box I think you know so it's like I want to work with the talent that he has and his swag or whatever you want to call it ਜਿੱਦਾਂ ਹੈਗੇ ਨਾ I think you know it would work together and he hasn't worked with an artist like me like ਜਿਹੜਾ reggae vibe different you know he's done rap Punjabi rap all that but ਹੁਣ ਸਾਡੀ ਵਾਰੀ ਕੋਈ ਚੱਕਰ ਨਹੀਂ ਦਿਲਜੀਤ ਭਾਜੀ ਸੁਣ ਰਹੇ ਹੋ ਨਾ ਤਾਂ ਪਲੀਜ਼ ਫੋਨ ਕਰਿਓ ਤੇ ਹੁਣ ਹਾਂਜੀ ਹੋ ਗਿਆ ਉਹ ਹੋਣ ਲੱਗਾ ਕੀ ਹੋਣ ਲੱਗਾ ਉਹ ਦੱਸੋ well basically ਤੁਸੀਂ ਸੁਣਨ ਲੱਗੇ ਹੋ ਗਾਣੇ ਦਾ ਨਾਂ ਹੈਗਾ Roach Killa. I produced the music as well as rapped on it. Deep Jandu and the legend Arif Lahar on Panjab Radio. Here we go.